ओए साहब जी, हम इधर से आता है, तुम उधर से जाता है, हम रात को डंडा भी गड़काता है, तुम हमें वो पैसा नहीं देता है। अरे हमने कितनी बार तुमको बोला हमको पैसा दे दो साहब जी, लेकिन तुम हमको पैसा नहीं देता है, नहीं देता है। दो हजार तेरह च मैं बाबा रामदेव का करैक्टर किया सोनी टीवी से, ऑडिशन दिते। दो हजार सात या अठ च पी टी सी लाफ्टर का मास्टर के ऑडिशन हुए थे, मेरे नाल पंद्रह भी फ्रेंड गए थे, तो वो मैं कला सिलेक्ट होया। नाना पाटेकर की डिमांड आई हैगी बच्चों वालों, आप जरूर तैयार करके दिखाइए नाले दर्शकों। कौन सा दूध सोडा पियोगे? इधर आओ जल्दी आओ। कौन सा पियोगे? मैंगो फ्लेवर। आज मैं इसके लिए मैंगो दूध सोडा बनाऊंगा। बंदे ना हिम्मत हार जाते हैं, हुण करोना काल में कई फैक्ट्रियां बंद हो गई, आत्महत्या कर रहे हैं, सुसाइड कर रहे हैं। इंसान तब तक नहीं हारता जब तक वो हार मान ना ले, इस करके कभी हार ना मनो। आप मुझे ये बताइए, अगर लकी जी यहाँ से एक करोड़ रुपया जीत गए तो आप क्या करेंगे? ओ भाभी जी, अगर फिर भी लकी जी यहाँ से एक करोड़ रुपया जीत गए तो आप क्या करेंगी? सब तो पहले तो मैं बच्चिया की फीसा देवांगी, फिर रजाइया भरा लांगी, बाकी जड़े पैसे मैं सिलेंडर बुला लांगी। ये ले भाई, तेरा बन गया है दूध सोडा, पियो और बताओ कैसा बना है। नमस्कार, मैं हरदीप शेरपुर तुहाडे स्वागत करदा, उम्मीद करदा तुसीं ठीक ठाक होवोगे। दोस्तों पंजाबियों की गल करिए, पंजाबियों के शौक कहा जाता कि अवले होंगे ने, चाहे पंजाबी किसी भी किते दे विच चले जाण, किसी भी फील्ड दे विच चले जाण, तां बाखूबी अपना जिहड़ा कला होंदी है, अपना टैलेंट होंदा गा, उसनूं लोकां दे दिलां दे विच सिट दिंदे ने। अजिही आपां कलाकार की गल करिए, आर्टिस्ट की गल करिए, असीं लुधियाणा शहर के खड़े हैं। असीं लुधियाणा शहर के एक लकी कमेडियन जिहदे नाम तों बड़े फेमस आर्टिस्ट ने, वैसे भाई काले कट्टे गोले जिहड़े हुंदे ने, बर्फ के गोले हुंदे ने, उन्हां दी रेहड़ी लगाउंदे ने, पर उन्हां दे जेकर कला की गल करिए, कला जिहड़ी हैगी पंजाबी इंडस्ट्री दे विच बखूबी छाई हुई है। अगर आपां चैनलां की गल करिए, जिवें MH1 हो गए, सोनी हो गए, या जिवें MH1 ते लाफ्टर दा चैलेंज बड़ा मशहूर होया सीगा, उस दे विच कई आर्टिस्ट आपां अजिहे देखदे सीगे जिहड़े कि असीं बखूबी जिन्हां नूं जाणदे हुंदे सी, ते उन्हां ने सानूं हसा हसा के ढिड्डी पीड़ां पाउंदे हुंदे सीगे। अज असीं अजिहे ही एक उस ही आर्टिस्ट के कोल पहुँचेंगे जिहड़े कि रेहड़ी ला रहे ने बई, पर उन्होंने जी कमेडी करन दी कला गी, जी उन्हों की पहचान हैगी, रुतबा गा, जिहड़ा रुतबा बड़ा वड्डा होना बई कोल। आपां बई नाल गलबात कर देंगे, बई नूं पुछदे जिहड़ा कमेडी का जिहड़ा सिलसिला, कमेडी करन दा जिहड़ा सफर आ गया, कदों शुरू होया, किन्ने समय तो करदे आ रहे ने, जां फिर जिहड़ी उह रेहड़ी लगा रहे ने बई काले कट्टे दी, जां फिर जिहड़े बर्फ वाले गोलियां दी, उहदी किन्ना समा हो चुका है। वीरे सब तो पहला स्वागत करते साडे चैनल ते। जी सत श्री अकाल जी, बहुत बहुत धन्यवाद तुहाडा, तुसीं स्पैशल नहीं दूरों आए जी। लकी वीरे, मेरा सब तो पहला सवाल यही होगा, तुसीं कमेडी खेत्र दे विच बड़ा नाम कमाया है ना, तुहाडा वीडियो बड़ियां वायरल हुंदियां ने सोशल मीडिया ते, मैं कहना किसी एक इंसान नूं, आम इंसान नूं हसाउणा बड़ी वड्डी गल हुंदी है, कि कह सकदे किसी लोकां दे चेहरे दे उत्ते समाइल लैके आउणी, हासा लैके आउणा बड़ी वड्डी गल मन्नी जांदी हैगी। कमेडियन खेत्र दे विच किवें गए तुसीं, अगर देखा जाए तो, क्योंकि थोड़ी उम्र भी मैंने कोई ज़्यादा नहीं लग रही, कमेडियन खेत्र के गए कि समा हो चुके? देखो मैं ना तुम्हें 2007-08 पी टी सी लाफ्टर का मास्टर के ऑडिशन हुए थे, तो इतने मैं मतलब कि अपने कस्टमरस नाल थोड़ी बहुत खप खुप करता होंगे, तो लोगों को काफ़ी पसंद आते होंगे जी। तो फिर मैं क्या अपना थोड़ी तैयारी करते हैं, आप देखते हैं पी टी सी लाफ्टर का मास्टर पंजाबी पाउन ऑडिशन हुए थे 2007-08, मैं उत्थे ऑडिशन देन गया, तो पहला राउंड मतलब कि असं इतों गए थे, मेरे 15-20 फ्रेंड गए थे इतने, तो वो मैं कला सिलेक्ट होया।
ਅਤੇ ਇਕੱਲਾ ਸਿਲੈਕਟ ਹੋਇਆ ਅਤੇ ਸੈਕਿੰਡ ਰਾਊਂਡ 'ਚ ਹੋ ਗਿਆ ਅਤੇ ਅੰਦਰ ਜਦੋਂ ਗਏ ਆਪਾਂ ਮੇਨ ਦੇ ਜਿੱਥੇ ਆਪਾਂ ਚੰਦਰ ਪ੍ਰਭਾਕਰ ਜੀ ਜਸਵਿੰਦਰ ਭੱਲਾ ਜੀ ਸਭ ਤੋਂ ਵੱਡੀ ਮੈਡਮ ਬੈਠੇ ਸੀ ਜੱਜ ਜੀ ਅਤੇ ਉੱਥੇ ਜਦੋਂ ਸਟੇਜ 'ਤੇ ਮੈਂ ਚੜਿਆ ਮੈਂ ਮੇਰੀ ਪਹਿਲੀ ਸਟੇਜ ਸੀਗੀ ਉੱਥੇ ਸਟੇਜ 'ਤੇ ਜਾ ਕੇ ਮੈਂ ਸਭ ਕੁਛ ਭੁੱਲ ਗਿਆ ਸੀਗਾ ਅੱਛਾ ਜੀ ਅਤੇ ਮੈਂ ਜਦੋਂ ਬੋਲਿਆ ਥੋੜ੍ਹਾ ਉਹ ਤਾਂ ਪੁੱਠਾ ਸਿੱਧਾ ਜੋ ਵੀ ਬੋਲਿਆ ਕਿਉਂਕਿ ਮੇਰੇ ਅੱਗੇ ਤਿੰਨ ਤਿੰਨ ਕੈਮਰੇ ਆ ਰਹੇ ਸੀ ਵੱਡੇ ਵੱਡੇ ਮੈਂ ਕਦੀ ਇਹੋ ਜਿਹੀ ਸਟੇਜ ਦੇਖੀ ਨਹੀਂ ਸੀ ਆਪਣੀ ਲਾਈਫ 'ਚ ਅਤੇ ਫਿਰ ਜਸਵਿੰਦਰ ਭੱਲਾ ਜੀ ਚੰਦਰ ਪ੍ਰਭਾਕਰ ਜੀ ਉੱਠ ਕੇ ਆਏ ਅਤੇ ਉਹਨਾਂ ਨੇ ਮੈਨੂੰ ਗਲੇ ਨਾਲ ਲਗਾਇਆ ਕਹਿੰਦੇ ਬੇਟਾ ਤੇਰੀ ਸਕ੍ਰਿਪਟ ਬੜੀ ਅੱਛੀ ਹੈਗੀ ਹੈ ਕਹਿੰਦੇ ਪਹਿਲੀ ਵਾਰੀ ਆਇਆ ਮੈਂ ਕਿਹਾ ਹਾਂ ਕਹਿੰਦੇ ਲੰਬਾ ਸਾਲ ਹੈ ਮੈਂ ਇੱਦਾਂ ਕਰਕੇ ਲੰਬਾ ਸਾਲ ਲਿੱਤਾ ਅਤੇ ਕਹਿੰਦੇ ਹੁਣ ਬੋਲ ਮੈਂ ਭੁੱਲ ਹੀ ਗਿਆ ਸੀ ਸਭ ਕੁਝ ਮੈਂ ਕਿਹਾ ਸਰ ਮੇਰੇ ਕੋਲ ਬੋਲਿਆ ਨਹੀਂ ਜਾਣਾ ਮੈਂ ਫਸਟ ਟਾਈਮ ਸਟੇਜ 'ਤੇ ਆਇਆ ਕਹਿੰਦੇ ਕੋਈ ਗੱਲ ਨਹੀਂ ਅਗਲੀ ਵਾਰ ਆਉਣ ਵਾਸਤੇ ਤਿਆਰ ਹੈ ਮੈਂ ਦੇਖ ਲਿਆ ਤੇਰੇ ਹਾਓ ਪਾਓ ਸਟਾਈਲ ਬੋਲਣ ਦਾ ਬੜਾ ਵਧੀਆ ਹੈਗਾ ਸਕ੍ਰਿਪਟ ਵੀ ਅੱਛੀ ਹੈਗਾ ਅਤੇ ਬਸ ਤੂੰ ਪਹਿਲੀ ਵਾਰੀ ਆਇਆ ਨਾ ਇਸ ਕਰਕੇ ਤੈਨੂੰ ਨਰਵਸ ਹੋ ਗਿਆ ਮੈਂ ਕਿਹਾ ਹਾਂ ਅਤੇ ਉਸ ਤੋਂ ਬਾਅਦ ਫਿਰ 2000 ਮਤਲਬ ਥੋੜ੍ਹਾ ਸਮਾਂ ਲੰਘ ਗਿਆ ਫਿਰ ਟਾਈਮ ਨਹੀਂ ਮਿਲਿਆ ਮੌਕਾ ਨਹੀਂ ਮਿਲਿਆ ਚਲੋ ਕੁਛ ਕਰ ਦੀ ਵੀ ਉੱਦਾਂ ਦੇ ਸਿਸਟਮ ਹੁੰਦੇ ਆ 2013 'ਚ ਮੈਂ ਬਾਬਾ ਰਾਮਦੇਵ ਦਾ ਕਰੈਕਟਰ ਕੀਤਾ ਸੋਨੀ ਟੀ ਵੀ 'ਤੇ ਆਡੀਸ਼ਨ ਦਿੱਤੇ ਅੰਮ੍ਰਿਤਸਰ 'ਚ ਅਤੇ ਉੱਥੇ ਲੋਕਾਂ ਨੇ ਮਤਲਬ ਜਦੋਂ ਆਡੀਸ਼ਨ ਦਿੱਤੇ ਉਹ ਮਤਲਬ ਕਹਿੰਦੇ ਤੁਸੀਂ ਠੀਕ ਹੋ ਓਕੇ ਹੋ ਤੁਸੀਂ ਬੜਾ ਵਧੀਆ ਕਰੈਕਟਰ ਕੀਤਾ ਬਾਬਾ ਰਾਮਦੇਵ ਦਾ ਤੁਸੀਂ ਇਹ ਆਉਣ ਵਾਸਤੇ ਬੰਬੇ ਆਉਣ ਵਾਸਤੇ ਤਿਆਰ ਹੋ ਅਤੇ ਉਹਦੇ ਵਿਚਕਾਰ ਹੀ ਫਿਰ ਆਪਣਾ ਕਪਿਲ ਦਾ ਸ਼ੋਅ ਸਟਾਰਟ ਹੋ ਗਿਆ ਸੀਗਾ ਅਤੇ ਹੈਗੇ ਤਾਂ ਬੜੇ ਰਿਸਪੈਕਟਫੁੱਲ ਨੇ ਕਪਿਲ ਸ਼ਰਮਾ ਜੀ ਔਰ ਇਸ ਵੇਲੇ ਕੋਮੇਡੀ ਦੇ ਬਾਦਸ਼ਾਹ ਚੱਲਦੇ ਪਏ ਨੇ ਕਾਫੀ ਟਾਈਮ ਤੋਂ ਚੱਲਦੇ ਪਏ ਨੇ ਅਤੇ ਜਦੋਂ ਉਹਨਾਂ ਦਾ ਸ਼ੋਅ ਸਟਾਰਟ ਹੋਇਆ ਨਾ ਅਤੇ ਜਿੰਨੇ ਵੀ ਸੀਰੀਅਲ ਚੱਲਦੇ ਸੀ ਸਾਰੇ ਦੇ TRP ਡਾਊਨ ਹੋ ਗਈ ਸੀਗੀ ਅਤੇ ਮੈਂ ਸਮਝ ਗਿਆ ਕਿ ਹੁਣ ਮਤਲਬ ਆਪਣਾ ਇੱਧਰ ਸਿਸਟਮ ਹਾਲੇ ਹਟ ਗਿਆ ਮੈਂ ਫਿਰ ਉਸ ਤੋਂ ਬਾਅਦ ਮੈਂ ਕ੍ਰਾਈਮ ਫੇਸ ਟੂ ਫੇਸ ਸੀਰੀਅਲ ਕੀਤਾ ਉਹਦੇ 15-20 ਐਪੀਸੋਡ ਕੀਤੇ ਡਾਕਟਰ ਦਾ ਪੁਲਿਸ ਵਾਲੇ ਦਾ ਮਕੈਨਿਕ ਦਾ ਜਿਹੜੇ ਕਿ ਕਾਫੀ ਲੋਕਾਂ ਨੂੰ ਪਸੰਦ ਆਇਆ ਲੋਕਾਂ ਨੇ ਸਰਹਾਇਆ ਅਤੇ ਮਤਲਬ ਥੋੜ੍ਹੀ ਪਹਿਚਾਣ ਬਣਨ ਲੱਗ ਗਈ ਸੀ ਕਿ ਬੰਦਾ ਰੇਡੀ ਲਾਉਂਦਾ ਅਤੇ ਨਾਲ ਨਾਲ ਟੀ ਵੀ ਦੇ ਵਿੱਚ ਵੀ ਆ ਰਿਹਾ A+ ਚੈਨਲ 'ਤੇ ਆਉਂਦਾ ਸੀਗਾ ਸੀਰੀਅਲ ਅਤੇ ਉਸ ਤੋਂ ਬਾਅਦ ਫਿਰ ਮਤਲਬ ਇਹ ਲੱਗਿਆ ਕਿ ਨਹੀਂ ਯਾਰ ਆਪਾਂ ਇੰਨੀ ਇੰਨੀ ਜਗ੍ਹਾ ਜਾਂਦੇ ਹਾਂ ਆਪਾਂ ਹਰ ਇੱਕ ਡਾਇਰੈਕਟਰ ਨੂੰ ਮਿਲਦੇ ਹਾਂ ਇਹ ਹੁਣ ਐਪੀਸੋਡ ਵੀ ਕੀਤੇ ਆ ਲੇਕਿਨ ਕਿਤੋਂ ਕੋਈ ਨਾ ਪੈਸੇ ਦੀ ਆਸ ਨਹੀਂ ਹੁੰਦੀ ਸੀਗੀ ਅਤੇ ਬੜਾ ਔਖਾ ਹੁੰਦਾ ਸੀ ਮੇਰੇ ਨਾਲ ਹੁਣ ਆਪਣੇ ਜਿਹੜੇ ਕੁਛ ਮਤਲਬ ਫੀਮੇਲ ਮੇਲ ਆਰਟਿਸਟ ਸੀਗੇ ਜਿਹੜੇ ਮੈਂ ਤਿਆਰ ਕੀਤੇ ਸੀ ਉਹਨਾਂ ਨੂੰ ਨਾਲ ਲੈ ਕੇ ਜਾਣਾ ਕਦੀ ਚੰਡੀਗੜ੍ਹ ਕਦੀ ਕਿਤੇ ਕਦੀ ਕਿਤੇ ਕਦੀ ਕਿਤੇ ਅਤੇ ਫਿਰ ਮੈਂ ਥੋੜ੍ਹੇ ਟਾਈਮ ਵਾਸਤੇ ਮਤਲਬ ਕਿ ਬ੍ਰੇਕ ਲੈ ਲਈ ਸੀਗੀ ਕਿ ਮੈਂ ਕਿਹਾ ਯਾਰ ਘਰ ਚਲਾਉਣਾ ਔਖਾ ਹੋ ਰਿਹਾ ਅਤੇ ਆਪਾਂ ਥੋੜ੍ਹੀ ਬ੍ਰੇਕ ਲੈ ਲਈਏ ਅਤੇ ਜਦੋਂ ਬ੍ਰੇਕ ਲੈ ਲਈ ਅਤੇ ਫਿਰ ਉਸ ਤੋਂ ਬਾਅਦ ਫਿਰ 3-4 ਸਾਲ ਦੀ ਬ੍ਰੇਕ ਹੋ ਗਈ ਫਿਰ ਅਚਾਨਕ ਲੱਗਿਆ ਕਿ ਨਹੀਂ ਯਾਰ ਆਪਣਾ ਜਦੋਂ ਲੋਕਡਾਊਨ ਲੱਗਿਆ ਅਤੇ ਘਰ ਵਿਹਲੇ ਹੁੰਦੇ ਸੀ ਲੱਗਦਾ ਸੀ ਕੁਛ ਨਾ ਕੁਛ ਕਰੀਏ ਅਤੇ ਫਿਰ ਜਦੋਂ ਲੋਕਡਾਊਨ ਖੁੱਲ੍ਹਿਆ ਅਤੇ ਮੈਂ ਆਪਣਾ ਕੰਮ ਸਟਾਰਟ ਕੀਤਾ ਅਤੇ ਜਦੋਂ ਕੰਮ ਸਟਾਰਟ ਕੀਤਾ ਅਤੇ ਫਿਰ ਕਸਟਮਰਸ ਨਾਲ ਥੋੜ੍ਹੀ ਬਹੁਤੀ ਆਵਾਜ਼ਾਂ ਵਜਾ ਕੱਢਣੀਆਂ ਸਟਾਰਟ ਕੀਤੀਆਂ ਅਤੇ ਮੋਦੀ ਸਾਹਿਬ ਦੀ ਮੈਂ ਦੇਖਦਾ ਸੀ ਨਿਊਜ਼ ਆਉਂਦੀ ਸੀਗੀ ਮਨ ਕੀ ਬਾਤ ਕਦੀ ਕੁਛ ਉਹਨਾਂ ਦੀ ਆਵਾਜ਼ ਕੱਢਣੀ ਸ਼ੁਰੂ ਕੀਤੀ ਅਤੇ ਉਹ ਲੋਕਾਂ ਨੇ ਕਾਫੀ ਪਸੰਦ ਕੀਤੀ ਉਹਦੇ 'ਚੋਂ ਫਿਰ ਕੁਛ ਆਵਾਜ਼ਾਂ ਜਿਹੜੀ ਵਾਇਰਲ ਹੋਈਆਂ ਅਤੇ ਨਾ ਆਪਣੇ ਕੋਲ ਕਸਟਮਰ ਵੀ ਆਉਂਦੇ ਨੇਗੇ ਇੱਥੇ ਫਿਰ ਕਸਟਮਰ ਆ ਕੇ ਫਿਰ ਡਿਮਾਂਡ ਕਰਦੇ ਨੇਗੇ ਜਿਵੇਂ ਮੈਂ ਹੁਣ ਵੀ ਮੈਨੇ ਕਸਟਮਰ ਮੈਂ ਦੇਖੇ ਨੇਗੇ ਉਹਨਾਂ ਨੇ ਕਿਹਾ ਜਿਵੇਂ ਨਾ ਤੁਹਾਡੇ ਕੋਲ ਮਤਲਬ ਮੇਰੇ ਆਰਟਿਸਟ ਦੀ ਮਮਿਕਰੀ ਕਰਕੇ ਸਾਡੀ ਚਕੋਲਾ ਤਿਆਰ ਕਰੋ ਕਸਟਮਰ ਆਏ ਨੇ ਇੱਕ ਮਿੰਟ ਕਿੱਥੋਂ ਆਇਆ ਰਾਜੂ ਤੁਸੀਂ ਅਸੀਂ ਇੱਧਰੋਂ ਆਏ ਜੀ ਨੇੜੋ ਸਿਵਲ ਸਿਟੀ ਕੀ ਲੈਣਾ ਵੀਰੇ ਕੋਲ ਕੀ ਲੈਣਾ ਹੈ ਤੁਹਾਡਾ ਲੈਣਾ ਕਿਹੜੀ ਮਮਿਕਰੀ ਦੀ ਡਿਮਾਂਡ ਕਰੀ ਆ ਤੁਸੀਂ ਆਪਣੇ ਜਿਹੜੇ ਨੇਪਾਲ ਤੋਂ ਜਿਹੜੇ ਬੰਦੇ ਆਉਂਦੇ ਨੇ ਜਿਹਨੂੰ ਆਪਾਂ ਗੋਰਖਾ ਵੀ ਕਹਿੰਦੇ ਆ ਠੀਕ ਹੈ ਜੀ ਉਹ ਜਦੋਂ ਮਤਲਬ ਉਹਨਾਂ ਦੇ ਬੋਲਣ ਦਾ ਬੜਾ ਵਧੀਆ ਤਰੀਕਾ ਹੈਗਾ ਉਹ ਦੇਖੋ ਕਿੱਦਾਂ ਬੋਲਦੇ ਆ ਉਹ ਸ਼ਾਮ ਜੀ ਆਮ ਇਧਰ ਸੇ ਯਾਦ ਆਈ ਤੂੰ ਉਧਰ ਸੇ ਯਾਦ ਆਈ ਹਮ ਰਾਤ ਕੋ ਡੰਡਾ ਵੀ ਗੜਗਾਤਾ ਤੂੰ ਹਮੇ ਸ਼ੋ ਪੈਸਾ ਨਹੀਂ ਦੇਤਾ ਆਈ ਆਏ ਹਮਨੇ ਕਿਤਨੀ ਵਾਰ ਤੁਮਕੋ ਬੋਲਾ ਹਮਕੋ ਪੈਸਾ ਦੇ ਦੋ ਸ਼ਾਹ ਜੀ ਲੇਕਿਨ ਤੂੰ ਹਮਕੋ ਪੈਸਾ ਨਹੀਂ ਦੇਤਾ ਹੈ ਨਹੀਂ ਦੇਤਾ ਹੈ ਕਿਆ ਬਾਤ ਹੈ ਬਾਈ ਬਾਖੂਬੀ ਮੈਂ ਕਹਿਣਾ ਨਾ ਦੇਖੋ ਦਰਸ਼ਕੋ ਤੁਸੀਂ ਨਾ ਜਿਵੇਂ ਬਾਈ ਦੇਖੋ ਬਾਈ ਚਾਹੇ ਜਿਵੇਂ ਮਰਜ਼ੀ ਨੇ ਇੱਥੇ ਕਸਟਮਰ ਦੇਖ ਰਹੇ ਨੇ ਪਰ ਉਸੇ ਕਰੈਕਟਰ ਦੇ ਵਿੱਚ ਪਹਿਲਾਂ ਬਾਈ ਆਪਦੇ ਫੋਰਮ ਦੇ ਵਿੱਚ ਸੀਗੇ ਪਰ ਜਦੋਂ ਮਮਿਕਰੀ ਸ਼ੁਰੂ ਕੀਤੀ ਮੈਂ ਕਹਿਣਾ ਮੈਂ ਤਾਂ ਭੁੱਲ ਹੀ ਗਿਆ ਯਾਰ ਵੀ ਕਿਸੇ ਸਰਦਾਰ ਬੰਦੇ ਕੋਲ ਖੜਾਂਗਾ ਨਾ ਇਹੋ ਜਿਹਾ ਕਰੈਕਟਰ ਦੇ ਵਿੱਚ ਪੂਰਾ ਬਖੂਬੀ ਖੋਭ ਜਾਂਦੇ ਨੇ ਮੈਂ ਕਿਹਾ ਵੀਰੇ ਆਪਾਂ ਨਾ ਇੱਕ ਨਾਨਾ ਪਾਟੇਕਰ ਦੀ ਡਿਮਾਂਡ ਆਈ ਹੈਗੀ ਬੱਚਿਆਂ ਵੱਲੋਂ ਆਪਾਂ ਉਹ ਜ਼ਰੂਰ ਤਿਆਰ ਕਰਕੇ ਦਿਖਾਈਏ ਨਾਲੇ ਦਰਸ਼ਕਾਂ ਨੂੰ ਪਾਟੇਕਰ ਪਹਿਲਾਂ ਆਪਾਂ ਨਾਨਾ ਪਾਟੇਕਰ ਦਾ ਡਾਇਲੋਗ ਬੋਲਦੀ ਜਿਹੜਾ ਇੱਕ ਨਾਨਾ ਪਾਟੇਕਰ ਦਾ ਇੱਕ ਡਾਇਲੋਗ ਹੈਗਾ ਇੱਕ ਕਲਮ ਵਾਲੀ ਬਾਈ ਉਹਨੂੰ ਮੈਂ ਥੋੜ੍ਹਾ ਜਿਹਾ ਆਪਣੇ ਅੰਦਾਜ਼ ਕ੍ਰੀਏਟ ਕੀਤਾ ਹੈ ਜੀ ਦੇਖੋ ਕਿੱਦਾਂ ਬੋਲਦੇ ਆ अच्छा है अच्छा है ए कलम वाली बाई इश्कबाजी के 3 नमूने होते हैं तन दुबला कपड़े फटे साले चौराहे पे खड़े होते हैं बगल से मांगा सूट सामने से मांगी टाई साले बन गए मजनू हाई फाई चौराहे पे जाके डट गए लड़की के भाई को देखा तो बहन के आगे पीछे हट गए क्यों क्योंकि लड़की का एक इशारा लड़कों को छिछोरा बना देता है अच्छा है आ जाओ आ जाओ ਲਓ ਸਰ ਹੁਣ ਆਪਾਂ ਨਾਨਾ ਪਾਟੇਕਰ ਅੰਦਾਜ਼ ਭਾਜੀ ਨੂੰ 200 ਬਣਾ ਕੇ ਦੇਵਾਂਗੇ ਅੱਛਾ ਜੀ ਕੌਣ ਸਾ 200 ਪੀਓਗੇ ਇਧਰ ਆਓ ਜਲਦੀ ਆਓ ਕੌਣ ਸਾ ਪੀਓਗੇ ਮੈਂਗੋ ਆਜ ਮੈਂ ਇਸਕੇ ਲੀਏ ਮੈਂਗੋ 200 ਬਣਾਊਂਗਾ ਅੱਛਾ ਵਾਲਾ ਬਣਾਊਂਗਾ ਕਿਉਂਕਿ ਇਸੇ ਬਹੁਤ ਪਸੰਦ ਹੈ
सबसे पहले मैं गिलास लूंगा, उसमें मैं प्रो का सिरप डालूंगा। ये मैंने सिरप डाल दिया है, अच्छा है। अरे सिरप डालोगे तो इसमें मिठास आएगी, और जिंदगी में मिठास बहुत जरूरी है। अब मैं थोड़ा सा मीठा डालूंगा। अब मैं बर्फ की कुश्ती भी कराऊंगा, अच्छी वाली कुश्ती कराऊंगा। अच्छा है, अच्छी वाली कुश्ती के लिए ये फिल्टर बर्फ चाहिए होती है। ये मैंने बर्फ की कुश्ती करा दी है। अब मैं इसमें थोड़ा सा गोंद का तीरा डालूंगा। अब इसमें अमूल का दूध डालूंगा, क्योंकि अमूल दूध पीता है इंडिया। अच्छा है, दूध देखो और दूध की धार देखो। अच्छा है, अब इसमें पड़ेगा सोडा। अच्छा है, इसका दो बार मजा आता है, एक बार दिन में एक बार रात में। ये ले भाई, तेरा बन गया है दूध सोडा, पियो और बताओ कैसा बना है। बंदे ना हिम्मत हार जाते हैं। हुण करोना काल विच कई फैक्ट्रियां बंद हो गईयां, आत्महत्या कर रहे हैं, सुसाइड कर रहे हैं। तो मैं अपने व्यूअर्स नूं भी कहना चाहूंगा, यू कांट लूज अंटिल यू क्विट सो नेवर से आई क्विट। इंसान तब तक नहीं हारता जब तक वो हार मान ना ले, इस करके कभी हार ना मनो और कुछ ना कुछ करते रहो। देखो मैं भी करता पाया, लोगों को हसा भी रहा, ठीक है। मैं 200 300 या 250 जो भी कमाना अपने घर के खर्चे चला रहा, तुम भी कुछ करो अपने घर के खर्चे बड़े आराम से चलाओ। देखो ये रेहड़ी लाने ना इतने, इन कि समा हो गया इतने खड़ते हो तो मैं नियर अबाउट, मैं वैसे 15-16 साल कहना, वैसे बद भी हो सकते। लंबा समा हो चुका, काफ़ी लंबा समा हो चुका। फिर हूँ तो ना लोग भी जो भी गुजरते होंगे इतों या जो भी कस्टमर आते हो फिर पहचान लेंगे हो ना। कदम इदा का हो कि वाकया हो लोग मतलब जिम्मे खाण आते हो या फिर सोडा लैन आते हो कहते हो नहीं भाई यार सोडा रहन दे तो पहले सू विक्री करके दिखा दे तो वाले रज जाए। मैं तुम दसदा मेरे को हमने मेरी एक वीडियो वायरल हुई है सुनील शेट्टी की, जी अपने अंजलि वाला डायलॉग मैं बोलिया वो ज़्यादा वायरल होया। तो कई बंद हुशियारपुर तो कई अपना अमृतसर तो गुरदासपुर तो इधरों मोगे तो फिरोजपुर तो कई मतलब मुंडे कुड़िया मैंने स्पैशल मिलन आए। तो स्पैशल आए कहते पहले साढ़े ना वीडियो बनाओ सुनील शेट्टी की, अपना डायलॉग बोलो तो फिर तुहाडे कोल चीज़ आओगे। अपने दसते भी है इन्नी दूर स्पैशल तुम्हें मिलन आए यार, एक दिन रात इतने होटल चुके स्पैशल तुम्हें मिलने से। मैंने बड़ी खुशी होंगी कि यार चलो वैसे कुछ नहीं पहले मैं लोगों को जाता हूँ मतलब कि लोग मेरे को आ रहे, मैं बड़ी खुशी होती प्राउड फील होता कि नहीं यार चलो जो भी आप इतने करके आप नाम उत्थे नहीं कर सकते इतने कर रहे हैं। बिल्कुल भी आप लक्की की गल करिए ना, लक्की कमेडियन की गल करिए, वैसे तो नाना पाटेकर वाला करैक्टर का बड़ा बखूब करके दिखाया ही है ना, होर कि करैक्टर बखूबी निभा लेने हो गए या फिर कह सकते जो अक्सर लोग आ गए या कस्टमर आ गए थोड़े को डिमांड करते हैं। देखो कई आ कहते हैं अमिताभ बच्चन की आवाज़ कड़ी, हम अमिताभ बच्चन का एक करोड़पति वाला है अपना, वो मैं स्क्रिप्ट तैयार की थी। देखो करोड़पति वाली सपने च इंसान पहुँच जाता कौन बनेगा करोड़पति, चाहे मैं ही पहुँच गया, ठीक है जी। और देखो कौन बनेगा करोड़पति में, लकी जी आपका स्वागत है, आज हमारे सामने हॉट सीट पर बैठे हैं लकी जी। लकी जी सबसे पहले हम आपसे ये पूछना चाहेंगे आपके साथ कौन आया है। मैं क्या जी मेरे नाल मेरी घर वाली आई है। अच्छा ओ नमस्कार भाभी जी, आप मुझे ये बताइए अगर लकी जी यहाँ से 1 करोड़ रुपया जीत गए तो आप क्या करेंगी। अगर फिर भी लकी जी यहाँ से 1 करोड़ रुपया जीत गए तो आप क्या करेंगी। सब तो पहले तो मैं बच्चियां दी फीसा देवांगी, फिर रजाइयां भरा लांगी, बाकी जड़े पैसे में सिलेंडर बना लांगी। ओ काफी कमीने विचार है आपके भाभी जी। लकी जी हम और आप खेलेंगे कौन बनेगा करोड़पति, और 1000 रुपए के लिए पहला प्रश्न ये रहा आपकी कंप्यूटर स्क्रीन पर। तुसी पहले प्रश्न दी गल करदे, तुहाडे तो पहले 3 प्रश्न करा चुके, हरनिया दा पथरी दा दमे दा। ओहो मैं क्या की गल, समय समाप्त हो गया है। अगर मैं आपकी घरवाली के सामने यूं ही बैठा रहा तो मेरा समय जरूर समाप्त हो जाएगा। ये लीजिए 1 करोड़ रुपए का चेक और यहाँ से दफा हो जाइए। मैं क्या तुसी मेरी घरवाली तो तंग है कि मैंने 1 करोड़ रुपए का चेक दें दे, वो कल 2 करोड़ का चेक तैयार रखियो, मैं अपनी सस नाल लेके आवांगा। मतलब पूरा कह सकते हैं भाई ने पूरा स्क्रिप्ट जी नहीं ना भाई, फिर स्क्रिप्ट आप तैयार कर दोगे
ਸਕ੍ਰਿਪਟਾਂ ਕਿੱਥੋਂ ਲੈ ਕੇ ਆਉਂਦੇ ਹੋ? ਥੋੜਾ ਬਤਾ ਆਪਣਾ ਕੁਝ ਤਿਆਰ ਕਰ ਲਈ ਦੀ ਹੈ, ਕੁਝ ਇਧਰ ਉਧਰ ਸੁਣ ਲਈ ਦੀ, ਕੁਝ ਯਾਰ ਦੋਸਤ ਦੱਸ ਦਿੰਦੇ ਨੇ ਮਾੜੀ ਮੋਟੀ, ਇਦਾਂ ਸਿਸਟਮ ਬਣ ਜਾਂਦਾ ਜਿਵੇਂ ਹਨਾ। ਤੁਸੀਂ ਵੀ ਹੁਣ ਸਟੋਰੀ ਦੇ ਵਿੱਚ ਅਮਿਤਾਬ ਬੱਚਨ ਦੀ ਸਟੋਰੀ ਦੇ ਵਿੱਚ ਤੁਸੀਂ ਨੇ ਆਪਦੀ ਵਾਈਫ ਦਾ ਜ਼ਿਕਰ ਕੀਤਾ, ਵੈਸੇ ਵਿਆਹੇ ਹੋਏ ਹੋਗੇ ਜੇ ਆਪਾਂ ਲਾਈਫ ਦੀ ਗੱਲ ਕਰੀਏ? ਭਾਜੀ ਦੇਖੋ ਅਜੇ ਮੈਂ ਸਰਚਿੰਗ ਚੱਲ ਰਹੀ ਹੈ। ਕਿਆ ਬਾਤ ਹੈ, ਮਤਲਬ ਦੇਖੋ ਯਾਰ ਬਾਈ ਕੰਮ ਕਰਦੇ ਨੇ ਆਪਦੇ ਕਿਤੇ ਤੋਂ ਬੜੇ ਬਖੂਬੀ ਖੁਸ਼ ਨੇ ਪੂਰੇ, ਅਤੇ ਜਿਹੜਾ ਹੋਰ ਆਪਾਂ ਕਹਿ ਸਕਦੇ ਹਾਂ ਕਿਹੜਾ ਬਾਈ ਆਪਣੇ ਜ਼ਿੰਦਗੀ ਦੇ ਉੱਤੋਂ ਵੀ ਪੂਰੇ ਖੁਸ਼ ਨੇ ਕਿ ਲੋਕਾਂ ਨੂੰ ਤਾਂ ਹਸਾਉਣ ਦਾ ਕੰਮ ਬਾਕੀ ਕਰ ਹੀ ਰਹੇ ਨੇ ਬਾਈ, ਲੋਕਾਂ ਦੇ ਚਿਹਰੇ ਦੇ ਉੱਤੇ ਸਮਾਈਲ ਲਿਆਈ ਰਹੇ ਨੇ, ਅਤੇ ਬਾਈ ਜਿਹੜੇ ਖੁਦ ਨੇ ਖੁਦ ਵੀ ਬਾਈ ਪੂਰੇ ਹਸਮੁੱਖ ਰਹਿੰਦੇ ਨੇ। ਮੈਂ ਕਹੂੰਗਾ ਜਿਹੜੇ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਰਹਿੰਦੇ ਨੇ ਜਾਂ ਫਿਰ ਇਸ ਰੋਡ ਤੋਂ ਜੋ ਵੀ ਗੁਜ਼ਰਦੇ ਨੇਗੇ, ਇੱਕ ਵਾਰ ਬਾਈ ਨੂੰ ਜ਼ਰੂਰ ਮਿਲਿਓ, ਤਾਂ ਕਿ ਜਿਹੜਾ ਬਾਈ ਦਿਲ ਖੁਸ਼ ਇਨਸਾਨ ਨੇਗੇ, ਤੁਸੀਂ ਵੀ ਜਿਹੜਾ ਬਾਈ ਨੂੰ ਮਿਲ ਕੇ ਜ਼ਰੂਰ ਦਿਲ 'ਤੇ ਤੁਹਾਡਾ ਦਿਲ ਜ਼ਰੂਰ ਖੁਸ਼ ਹੋਵੇਗਾ। ਵੀਰੇ ਆਪਣਾ ਸੰਪਰਕ ਨੰਬਰ ਜ਼ਰੂਰ ਅਖੀਰ 'ਚ ਬੋਲ ਦਿਓ, ਕਿਉਂਕਿ ਜਿਹੜੇ ਕੁਛ ਵੀ ਲੋਕ ਨਾ ਤੁਹਾਡੇ ਤੱਕ ਪਹੁੰਚ ਕਰਨੀ ਚਾਹੁੰਦੇ ਹੋਣਗੇ, ਤੁਹਾਡੀ ਮਮਿਕਰੀ ਸੁਣਨੀ ਚਾਹੁੰਦਾ ਹੋਣਗੇ, ਤੁਹਾਡੇ ਕੋਲ ਆਉਣਾ ਚਾਹੁੰਦੇ ਹੋਣਗੇ। ਬਿਲਕੁਲ, ਸਭ ਤੋਂ ਪਹਿਲਾਂ ਮੈਂ ਆਪਣੇ ਵਿਊਵਰਸ ਨੂੰ ਕਹਿਣਾ ਚਾਹਾਂਗਾ ਕਿ ਮੈਂ ਯੂਟਿਊਬ ਚੈਨਲ 'ਤੇ ਆਪਣੀ ਸਟੈਂਡ ਅਪ ਕਾਮੇਡੀ ਪਾਉਂਦਾ ਹੁੰਦਾ, ਮੇਰਾ ਯੂਟਿਊਬ ਚੈਨਲ ਕਾਮੇਡੀਅਨ ਲੱਕੀ ਹੈਗਾ, ਅਤੇ ਤੁਸੀਂ ਸਬਸਕ੍ਰਾਈਬ ਕਰੋ, ਦੇਖੋ ਉਹਨੂੰ, ਅਤੇ ਉਹਦੇ 'ਚ ਕਾਫੀ ਮੈਂ ਸਕ੍ਰਿਪਟਾਂ ਪਾਈਆਂ ਹੋਈਆਂ ਨੇ। ਔਰ ਸੈਕਿੰਡ ਇੱਥੇ ਦੀ ਲੋਕੇਸ਼ਨ ਹੈਗੀ ਹੈ KVM ਲਾਈਨ ਹੈ ਆਰਿਆ ਕਾਲਜ ਦੀ ਬੈਕ ਸਾਈਡ, ਬਾਕੀ ਕਰੰਟ ਲੋਕੇਸ਼ਨ ਭਾਅ ਜੀ ਆਪਣੇ ਉਹਦੇ 'ਚ ਪਾ ਦਿੰਦੇ ਡਿਸਕ੍ਰਿਪਸ਼ਨ 'ਚ, ਤੁਸੀਂ ਦੇਖ ਲਿਓ, ਅਤੇ ਮੇਰਾ ਨੰਬਰ ਹੈਗਾ 7898-6045। ਲੱਕੀ ਵੀਰੇ ਆਪਾਂ ਨਾ ਦਰਸ਼ਕਾਂ ਤੋਂ ਇਜਾਜ਼ਤ ਜ਼ਰੂਰ ਲਵਾਂਗੇ, ਪਰ ਮੈਂ ਚਾਹੁੰਗਾ ਅਖੀਰ ਦੇ ਵਿੱਚ ਹਨਾ ਕੋਈ ਤੁਹਾਡੀ ਫੇਵਰੇਟ, ਜਿਹੜਾ ਕੋਈ ਕਰੈਕਟਰ ਇੱਕ ਤੁਹਾਡਾ ਫੇਵਰੇਟ ਹੋਵੇ, ਤੁਸੀਂ ਅਕਸਰ ਉਹਨੂੰ ਨਾ ਗੁਣਗੁਣਾਉਂਦੇ ਰਹਿੰਦੇ ਹੋ ਘਰ ਦੇ ਵਿੱਚ, ਉਹ ਜ਼ਰੂਰ ਸਾਨੂੰ ਕਰਕੇ ਦਿਖਾਓ। ਦੇਖੋ ਸਭ ਤੋਂ ਜਿਹੜਾ ਵਧੀਆ ਕਰੈਕਟਰ ਜਿਹੜਾ ਹੈਗਾ ਉਹ ਹੈਗਾ ਮੈਨੂੰ ਲੱਗਦਾ ਜਿਹੜਾ ਮਤਲਬ ਕਿ ਕਾਮੇਡੀ ਦੇ 'ਚ ਕਹਿ ਲਓ ਜਾਂ ਆਪਣਾ ਵਿਲਨ ਦੇ 'ਚ ਕਹਿ ਲਓ ਜਾਂ ਐਕਟਰ ਦੇ 'ਚ ਕਹਿ ਲਓ, ਸ਼ਕਤੀ ਕਪੂਰ ਮੈਨੂੰ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਉਹਨਾਂ ਦਾ ਇੱਕ ਅਲੱਗ ਹੀ ਅੰਦਾਜ਼ ਹੈ, ਉਹ ਹਰ ਕਰੈਕਟਰ ਨੂੰ ਆਪਣੇ ਆਪ ਨੂੰ ਬਖੂਬੀ ਨਿਭਾ ਲੈਂਦੇ ਨੇ, ਅਤੇ ਉਹਨਾਂ ਦਾ ਦੇਖੋ ਦੇਖੋ ਸ਼ਕਤੀ ਕਪੂਰ ਜੀ ਆ ਰਿਹਾ, ਆਓ ਮਰ ਕੰਨਾ ਮਰ ਤੰਨਾ ਮਰ ਦਿਲ ਮੈਂ ਉਮੰਗਾ, ਆਓ ਮੈਂ ਤੁਝੇ ਆਸ ਇਮਲੀ ਵਾਲਾ ਮਿੱਠਾ ਵਾਲਾ ਕਾਲਾ ਖੱਟਾ ਰਬੜੀ ਵਾਲਾ ਟਰਾਂਸਪਰੈਂਟ ਮੈਂਗੋ ਡਿਊਟ ਹਿੰਦੁਸਤਾਨੀ ਪਾਕਿਸਤਾਨੀ ਅਫਗਾਨੀ ਜਰਮਨ ਅਮਰੀਕਨ ਆਸਟ੍ਰੇਲੀਅਨ ਹਾਂਗਕਾਂਗ ਟਰਾਂਸਪਰੈਂਟ ਬਲੂ ਲਗਜ਼ਰੀ ਵਡਕਾ ਮੋਕਟੇਲ ਕਾਕਟੇਲ ਟਕੀਲਾ ਗੋਲਾ ਖਿਲਾਉਂਗਾ, ਆਓ ਆ। ਕਿਆ ਬਾਤ ਹੈ, ਕਿਆ ਬਾਤ ਹੈ ਯਾਰ। ਬਾਕੀ ਮੈਂ ਕਹਿਣਾ ਚਾਹੁੰਦਾ ਕਿਉਂਕਿ ਦੇਖੋ ਅੱਜ ਅਸੀਂ ਨਾ ਆਏ ਸੀਗੇ ਇੱਥੋਂ, ਮਤਲਬ ਲੁਧਿਆਣਾ ਆਏ ਸੀ ਸਪੈਸ਼ਲ ਬਾਈ ਜੀ ਨੂੰ ਮਿਲਣ ਆਇਆਂਗੇ, ਸਪੈਸ਼ਲ ਬੜੀ ਦੂਰ ਤੋਂ ਆਇਆਂਗੇ ਬਾਈ ਜੀ ਨੂੰ ਸਪੈਸ਼ਲ ਬਾਈ ਨਾਲ ਕੰਟੈਕਟ ਕਰਕੇ, ਬਾਕੀ ਅਗਰ ਆਇਆ ਤਾਂ ਵੀ ਸਾਡਾ ਦਿਲ ਖੁਸ਼ ਹੋ ਗਿਆ ਤੁਹਾਨੂੰ ਮਿਲ ਕੇ। ਅਸੀਂ ਉਮੀਦ ਕਰਦੇ ਹਾਂ ਜਿਹੜੇ ਸੁਪਨੇ ਤੁਸੀਂ ਲੈ ਕੇ ਬੈਠੇ ਹੋਗੇ ਇਹ ਸੁਪਨੇ ਰੱਬ ਤੁਹਾਨੂੰ ਜਲਦੀ ਤੋਂ ਜਲਦੀ ਪੂਰੇ ਕਰੇ। ਵੀਰੇ ਮੇਰੇ ਘਰ 'ਚ ਹੋਰ ਮੇਰੇ ਦਿਮਾਗ ਦੇ ਵਿੱਚ ਸਵਾਲ ਆ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਹਾਨੂੰ ਦਰਸ਼ਕ ਟੀ ਵੀ 'ਤੇ ਵੀ ਦੇਖਣਗੇ, ਕੋਈ ਇੱਦਾਂ ਦੀ ਆਪਸ਼ਨ ਹੈ, ਕੋਈ ਆ ਰਿਹਾ ਕੋਈ ਪ੍ਰੋਗਰਾਮ? ਮੈਂ ਆਪਣੇ ਦੋ ਕੁ ਐਪੀਸੋਡ ਮਤਲਬ ਜਿਹੜੇ ਸ਼ੋਅ ਹੈਗੇ ਆ ਉਹ ਮੈਂ ਲਿਖੇ ਹੋਏ ਆ ਮੇਰੇ ਦਿਮਾਗ 'ਚ ਵੀ ਹੈਗੇ ਆ, ਔਰ ਮੇਰੀ ਕੋਸ਼ਿਸ਼ ਹੈਗੀ ਕਿ ਮੇਰੇ ਕੋਲ ਅਗਰ ਥੋੜ੍ਹੀ ਜਿਹੀ ਅਗਰ ਪ੍ਰੋਡਕਸ਼ਨ ਦਾ ਸਿਸਟਮ ਅਗਰ ਹੁੰਦਾ ਅਤੇ ਮੈਂ ਉਹ ਜ਼ਰੂਰ ਤਿਆਰ ਕਰਾਂਗਾ, ਅਤੇ ਆਪਣਾ ਫੇਸਬੁੱਕ ਸੋਸ਼ਲ ਮੀਡੀਆ 'ਤੇ ਫਿਰ ਪਾਉਣਾ ਸਟਾਰਟ ਕਰਾਂਗਾ। ਫਿਰ ਉਸ ਤੋਂ ਬਾਅਦ ਜਿੱਦਾਂ ਬਾਕੀ ਮੇਰੀ ਹੁਣੇ ਫਿਲਮ ਆ ਰਹੀ ਹੈ ਗੁਰਜੀਤ ਚਿੱਤਰਕਾਰ ਨਾਲ, ਤੈਨੂੰ ਨਹੀਂ ਖਬਰ ਸੋਰੀ ਫਿਲਮ ਦਾ ਨਾਮ ਹੈ, ਅਤੇ ਪਹਿਲਾਂ 3-4 ਫਿਲਮਾਂ ਆ ਚੁੱਕੀਆਂ ਨੇ ਮੇਰੀ, ਨੀਟੂ ਛਤਰਾਲੇ ਨਾਲ ਆਈ ਹੈ, ਨੀਟੂ ਬਣ ਗਿਆ ਸਟਾਰ, ਫੌਜੀ ਐਂਡ ਫਾਰਮਰ 2 ਉਹ 'ਚ ਮੈਂ ਫੌਜੀ ਦਾ ਰੋਲ ਕੀਤਾ, ਅਤੇ ਮੈਂ ਸ਼ਹੀਦ ਹੋ ਜਾਂਦਾ ਅਤੇ ਉਹਦੇ 'ਚ ਮਤਲਬ ਕਾਫੀ ਲੋਕਾਂ ਨੇ ਪਸੰਦ ਕੀਤਾ ਔਰ ਬੜਾ ਰਿਸਪੈਕਟ ਕਈ ਜਗ੍ਹਾ 'ਤੇ ਬੁਲਾ ਕੇ ਇੱਜ਼ਤ ਮਾਨ ਵੀ ਦਿੱਤਾ। ਅਤੇ ਇੱਕ ਆਈ ਸੀ ਰਾਜਨੀਤੀ, ਉਹਦੇ 'ਚ ਮੈਂ MLA ਦਾ ਰੋਲ ਕੀਤਾ ਸੀਗਾ ਜੀ, ਅਤੇ ਹੁਣ ਮਤਲਬ ਇਹ ਹੁਣ ਇੱਕ ਹੁਣ ਭੋਜਪੁਰੀ ਫਿਲਮ ਮਿਥੁਨ ਚੱਕਰਵਰਤੀ ਦੀ ਡਾਇਰੈਕਟਰ ਸਾਹਿਬ ਨਾਲ ਗੱਲ ਹੋਈ ਹੈ ਚੰਡੀਗੜ੍ਹ ਦੇ, ਦੇਖੋ ਉਹਦੇ 'ਚ ਮਿਲਦਾ ਹੈ ਰੋਲ ਕਿ ਨਹੀਂ ਮਿਲਦਾ, ਅਤੇ ਇੱਕ ਆਪਣੇ ਬੀਨੂ ਢਿੱਲੋਂ ਦਾ ਉਹਨਾਂ ਦੇ ਵੀ ਸਿਸਟਮ ਬਣਦਾ ਪਿਆ, ਬਾਕੀ ਦੇਖੋ ਜੋ ਰੱਬ ਕਰੇਗਾ, ਆਪਾਂ ਤਾਂ ਬੈਠੇ ਹੈਗੇ ਹਾਂ ਅੱਗੇ ਤੋਂ ਆਵਾਜ਼ ਪਏਗੀ ਤਾਂ ਆਪਾਂ ਤੁਰ ਜਾਵਾਂਗੇ। ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਵੀਰੇ ਰੱਖੀ ਵੀਰੇ, ਅਸੀਂ ਉਮੀਦ ਕਰਦੇ ਹਾਂ ਤੁਹਾਡਾ ਜਿਹੜਾ ਕੰਮ ਹੈਗਾ ਹੋਰ ਤਰੱਕੀਆਂ 'ਚ ਆਵੇ, ਅਤੇ ਅਸੀਂ ਇਸ ਤਰ੍ਹਾਂ ਹੀ ਲੋਕਾਂ ਨੂੰ ਹਸਾਉਂਦੇ ਰਹੋ। ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਲੱਕੀ ਵੀਰ ਨਾਲ ਮਿਲਾਇਆ, ਲੱਕੀ ਕਮੇਡੀਅਨ ਨਾਲ ਮਿਲਾਇਆ ਹੈਗਾ, ਜਿਵੇਂ ਕਿ ਬਾਈ ਨੇ ਦੱਸਿਆ ਬਾਈ ਕਮੇਡੀਅਨ ਨੇ, ਬਾਈ MH1 'ਤੇ ਵੀ ਸ਼ੋਅ ਕਰਕੇ ਆਏ ਨੇਗੇ, ਜ਼ੀ 'ਤੇ ਵੀ ਸ਼ੋਅ ਕਰਕੇ ਆਏ ਨੇ, PTC 'ਤੇ ਵੀ ਗਏ ਨੇਗੇ, PTC 'ਤੇ ਵੀ ਬਾਈ ਗਏ ਨੇ, PTC ਦੇ ਆਡੀਸ਼ਨ 'ਚ ਗਏ ਨੇ, ਅਤੇ ਬਾਖੂਬੀ ਭੱਲਾ ਸਾਹਿਬ ਨਾਲ ਬਾਈ ਕਹਿ ਸਕਦੇ ਨੇ, ਭੱਲਾ ਸਾਹਿਬ ਨੂੰ ਬੜਾ ਪ੍ਰਸੰਨ ਕਰਿਆ ਸੀ ਆਪਣੀ ਕਮੇਡੀ ਦੇ ਨਾਲ। ਅਸੀਂ ਉਮੀਦ ਕਰਦੇ ਦੋਸਤੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਤਾਂ ਕਿ ਜਿਹੜਾ ਲੱਕੀ ਵਰਗੇ ਵੀਰ ਨੇ ਕਮੇਡੀਅਨ ਨੇ ਇਹਨਾਂ ਦਾ ਵੀ ਹੌਸਲਾ ਜਿਹੜਾ ਹੋਰ ਵੱਧ ਸਕੇ। ਸੋ ਅਸੀਂ ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਅਤੇ ਅਸੀਂ ਜੇ ਹੋਰ ਕਮੇਡੀਅਨ ਨੇ ਤੁਹਾਡੇ ਸਾਹਮਣੇ ਕਰਦੇ ਰਹੀਏ। ਸੋ ਉਦੋਂ ਤੱਕ ਦੀ ਦੇਖਦੇ ਰਹੋ ਬ੍ਰੇਕਿੰਗ ਨਿਊਜ਼ ਚੈਨਲ, ਕੈਮਰਾਮੈਨ ਬਾਦਲ ਦੇ ਨਾਲ ਮੈਂ ਹਰਦੀਪ ਸ਼ੇਰਪੁਰ ਲੁਧਿਆਣਾ। ਕੀ ਤੁਸੀਂ ਪਰੇਸ਼ਾਨ ਹੋ? 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਗੁਰੂ ਅਜਮੇਰੀ ਬਾਬਾ। ਸੰਪਰਕ ਕਰੋ 9872-70-721। ਖੋਇਆ ਪਿਆਰ ਵਾਪਸ ਪਾਓ 24 ਘੰਟੇ 'ਚ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਿਆਰ 'ਚ ਧੋਖਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਵਿਦੇਸ਼ ਯਾਤਰਾ, ਇਮੀਗ੍ਰੇਸ਼ਨ ਮਸਲੇ, ਔਲਾਦ ਸੁੱਖ, ਬਿਮਾਰੀ 'ਚ ਦਵਾ ਨਾ ਲੱਗਣਾ, ਕੀਤਾ ਕਿਰਾਇਆ ਦਾ ਜੜ ਤੋਂ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹ ਪਿਆਰ ਪਾਓ, ਲੱਠ
हम कहते नहीं करके दिखाते हैं। हस्त रेखा, जन्म पत्री, फोटो दिखाकर शत प्रतिशत समाधान गारंटी लिखकर, शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिलें। प्रेमी प्रेमिका, पति पत्नी मन चाह वशीकरण कराएं। भटको चाहे जिधर, काम होगा इधर। मोहनजीत सम्राट, मोबाइल नंबर 9915844144, फवारा चौक लुधियाना। फोन करते ही जिंदगी सवारें।